ਬਿਸਮਿਲ੍ਲਾਹਿਰਰਹਿਮਾਨਿਰਰਹੀਮ। अस्सलामु अलैकुम। जी आया ਨੂੰ ਰੈਕਸ ਕਿਚਨ ਵਿੱਚ ਸਾਰੇ ਦੋਸਤਾਂ ਨੂੰ ਖੁਸ਼ ਆਮਦੀਦ। ਰੈਕਸ ਕਿਚਨ ਵਿੱਚ ਅੱਜ ਅਸੀਂ ਹਲਦੀ ਬਣਾ ਰਹੇ ਹਾਂ। ਬਿਲਕੁਲ ਖਾਲਿਸ ਹਲਦੀ ਘਰ ਵਿੱਚ ਕਿਸ ਤਰ੍ਹਾਂ ਬਣਾਈ ਜਾ ਸਕਦੀ ਹੈ, ਅੱਜ ਅਸੀਂ ਉਹ ਤਰੀਕਾ ਤੁਹਾਨੂੰ ਦੱਸਾਂਗੇ। ਸਰਦੀਆਂ ਦਾ ਮੌਸਮ ਹੈ ਤੇ ਸਰਦੀਆਂ ਦੇ ਮੌਸਮ ਵਿੱਚ ਅਕਸਰ ਕੱਚੀ ਹਲਦੀ ਮਾਰਕੀਟ 'ਚੋਂ ਮਿਲ ਜਾਂਦੀ ਹੈ ਔਰ ਬੜੀ ਸਸਤੀ ਹੁੰਦੀ ਹੈ। ਤੇ ਅਸੀਂ ਬਾਜ਼ਾਰ ਵਿੱਚੋਂ ਕੱਚੀ ਹਲਦੀ ਲਿਆ ਕੇ ਖੁਦ ਤਿਆਰ ਕਰਾਂਗੇ। ਇਸ ਦਾ ਪਾਊਡਰ ਬਣਾ ਕੇ ਘਰ ਰੱਖ ਲਾਂਗੇ ਤੇ ਹਸਬੇ ਜ਼ਰੂਰਤ ਅਸੀਂ ਇਸਤੇਮਾਲ ਕਰਦੇ ਰਹਾਂਗੇ। ਸਸਤੀ ਵੀ ਤਿਆਰ ਹੋ ਜਾਂਦੀ ਹੈ ਤੇ ਬਿਲਕੁਲ ਖਾਲਿਸ ਵੀ ਹੁੰਦੀ ਹੈ ਤੇ ਕਿਸੇ ਵੀ ਕੈਮੀਕਲ ਤੋਂ ਪਾਕ ਹੁੰਦੀ ਹੈ। ਤੇ ਆਓ ਫਿਰ ਦੇਖੀਏ ਕੱਚੀ ਹਲਦੀ ਲੈ ਕੇ ਉਸ ਨੂੰ ਅਸੀਂ ਕਿਸ ਤਰ੍ਹਾਂ ਘਰ ਵਿੱਚ ਤਿਆਰ ਕਰਨਾ ਹੈ। ਬਾਜ਼ਾਰ 'ਚੋਂ ਕੱਚੀ ਹਲਦੀ ਲੈ ਆਵੋ ਤੇ ਉਹਨੂੰ ਅੱਛੀ ਤਰ੍ਹਾਂ ਪਾਣੀ ਨਾਲ ਧੋ ਲਵੋ। ਕੱਚੀ ਹਲਦੀ ਦੇਖਣ ਨੂੰ ਬਿਲਕੁਲ ਅਦਰਕ ਦੀ ਤਰ੍ਹਾਂ ਲੱਗਦੀ ਹੈ। ਹਲਦੀ ਦੇ ਨਾਲ ਕਾਫੀ ਮਿੱਟੀ ਲੱਗੀ ਹੁੰਦੀ ਹੈ। ਇਹਨੂੰ ਅੱਛੀ ਤਰ੍ਹਾਂ ਮਲ ਕੇ ਧੋ ਲੈਣਾ ਤਾਂ ਕਿ ਮਿੱਟੀ ਬਿਲਕੁਲ ਅੱਛੀ ਤਰ੍ਹਾਂ ਸਾਫ਼ ਹੋ ਜਾਏ। ਤੇ ਫਿਰ ਅਸੀਂ ਹਲਦੀ ਨੂੰ ਬੋਇਲ ਕਰਨਾ ਹੈ। ਕਿਸੇ ਬਰਤਨ ਵਿੱਚ ਪਾਣੀ ਪਾ ਲਓ ਤੇ ਪਾਣੀ ਨੂੰ ਗਰਮ ਕਰਕੇ ਉਹਦੇ ਵਿੱਚ ਹਲਦੀ ਸ਼ਾਮਲ ਕਰ ਦਿਓ। ਦੋ ਇੱਕ ਦਫਾ ਹਿਲਾ ਵੀ ਦੇਣਾ ਤੇ ਐਸਾ ਇਹਨੂੰ ਬੋਇਲ ਹੋਣ ਦੇਣਾ। ਹਲਦੀ ਨੂੰ ਅਸੀਂ 20-25 ਮਿੰਟ ਬੋਇਲ ਕਰਨਾ ਹੈ। ਜਦੋਂ ਹਲਦੀ ਸਾਡੀ ਨਰਮ ਹੋ ਜਾਏ ਤਾਂ ਸਮਝੋ ਹਲਦੀ ਬੋਇਲ ਹੋ ਗਈ। ਦੇਖੋ ਸਾਡੀ ਹਲਦੀ ਨੇ ਕਲਰ ਵੀ ਛੱਡਣਾ ਸ਼ੁਰੂ ਕਰ ਦਿੱਤਾ ਹੈ, ਪਾਣੀ ਦਾ ਰੰਗ ਵੀ ਬਦਲ ਗਿਆ। ਹਲਦੀ ਨੂੰ ਅਸੀਂ ਅਲੱਗ ਬਰਤਨ ਵਿੱਚ ਕੱਢ ਲੈਂਦੇ ਹਾਂ। ਹਲਦੀ ਬੋਇਲ ਹੋ ਗਈ ਜਾਂ ਨਹੀਂ ਹੋ ਗਈ ਇਹਨੂੰ ਕਿਸ ਤਰ੍ਹਾਂ ਚੈੱਕ ਕਰਨਾ ਹੈ ਉਦੋਂ ਮੈਂ ਤੁਹਾਨੂੰ ਤਰੀਕਾ ਦੱਸਦਾ। ਇੱਕ ਤਾਂ ਹਲਦੀ ਨੂੰ ਤੁਸੀਂ ਤੋੜ ਕੇ ਦੇਖ ਲਵੋ। ਇਸ ਤਰ੍ਹਾਂ ਉਹਦੇ ਸਾਈਡਾਂ 'ਤੇ ਇੱਕ ਹਲਕਾ ਜਿਹਾ ਦਾਇਰਾ ਬਣ ਜਾਂਦਾ ਹੈ ਤੇ ਪਤਾ ਚੱਲਦਾ ਹੈ ਕਿ ਹਲਦੀ ਸਾਡੀ ਬੋਇਲ ਹੋ ਗਈ। ਤੇ ਦੂਸਰੇ ਨੰਬਰ 'ਤੇ ਹਲਦੀ ਵਿੱਚ ਮਾਚਿਸ ਦੀ ਤੀਲੀ ਚੁਭੋ ਕੇ ਦੇਖ ਲਓ। ਅਗਰ ਤੇ ਆਸਾਨੀ ਨਾਲ ਤੀਲੀ ਗੁਜ਼ਰ ਜਾਏ ਤਾਂ ਸਮਝੋ ਹਲਦੀ ਬੋਇਲ ਹੋ ਗਈ। ਅਗਰ ਹਲਦੀ ਕੱਚੀ ਹੋਏਗੀ ਤੇ ਤੀਲੀ ਆਸਾਨੀ ਨਾਲ ਵਿੱਚ ਦੀ ਨਹੀਂ ਗੁਜ਼ਰੇਗੀ। ਤੇ ਉਸ ਤੋਂ ਬਾਅਦ ਅਸੀਂ ਇਸ ਤਰ੍ਹਾਂ ਬਰੀਕ ਦੇ ਪੀਸ ਕੱਟ ਲੈਣੇ। ਬਰੀਕ ਪੀਸ ਕੱਟਣ ਦਾ ਮਤਲਬ ਇਹ ਹੈ ਕਿ ਜਲਦੀ ਫਿਰ ਖੁਸ਼ਕ ਹੋ ਜਾਏਗੀ। ਅਗਰ ਧੁੱਪ ਜ਼ਿਆਦਾ ਹੈ ਤਾਂ ਜਲਦੀ ਖੁਸ਼ਕ ਹੋ ਜਾਏਗੀ। ਅਗਰ ਥੋੜੀ ਧੁੱਪ ਹੈ ਤਾਂ ਫਿਰ 2-4 ਦਿਨ ਜ਼ਿਆਦਾ ਵੀ ਲੱਗ ਸਕਦੇ। ਇਸ ਤਰ੍ਹਾਂ ਸਾਰੀ ਹਲਦੀ ਨੂੰ ਕੱਟ ਲਵੋ ਤੇ ਧੁੱਪੇ ਖੁਸ਼ਕ ਹੋਣ ਵਾਸਤੇ ਰੱਖ ਦਿਓ। ਇਹ ਦੇਖੋ ਸਾਡੀ ਹਲਦੀ ਬਿਲਕੁਲ ਖੁਸ਼ਕ ਹੋ ਗਈ ਹੈ ਤੇ ਹੁਣ ਅਸੀਂ ਇਹਨੂੰ ਥੋੜਾ ਕਰਕੇ ਗ੍ਰਾਈਂਡਰ ਵਿੱਚ ਪਾ ਕੇ ਤੇ ਉਹਨੂੰ ਪੀ ਲੈਂਦੇ। हल्दी साड़ी ये हो गई है। देखो बिल्कुल ओरिजिनल कलर, कोई केमिकल नहीं, कोई विच मिक्सिंग नहीं, बिल्कुल खालिस हल्दी तैयार हो गई। सस्ती भी तैयार हुई है तो खालिस भी तैयार हुई है। तुसीं कोशिश करो घर दे विच इस तरह अपनी हल्दी बना के रख लिया करो तो उन्होंने घर विच फिर इस्तेमाल करिया करो।
ਵੀਡੀਓ ਦੇਖਣ ਦਾ ਬਹੁਤ ਸ਼ੁਕਰੀਆ। ਅਸਲਾਮ ਅਲੈਕੁਮ।